हेलो एवरीवन, टीचिंग लर्निंग प्रोसैस दे विच असी कर चुके हैं मीनिंग ऑफ टीचिंग, नेचर, इट्स करैक्टरिस्टिक्स एंड कंसैप्ट ऑफ टीचिंग। तो अज असी कर रहे हैं प्रिंसिपल्स ऑफ टीचिंग। प्रिंसिपल्स ऑफ टीचिंग दे विच साडे कोल दो तरह के प्रिंसीपल असी देखांगे, जनरल प्रिंसीपल्स एंड साइकोलॉजिकल प्रिंसीपल्स। सब तो पहला असी गल करते हैं जनरल प्रिंसीपल्स की। जनरल प्रिंसीपल्स किहड़े हुंदे ने? साधारण जिहड़े प्रिंसीपल हुंदे ने, जिन्हां नूं साधारण नियम कहा जाता है, जिहड़े हरेक जिहड़ा है टीचर फॉलो करता है, आर फॉलोड बाय द टीचर टू मेक टीचिंग लर्निंग प्रोसैस इफेक्टिव। तो टीचिंग लर्निंग प्रोसैस में इफेक्टिव बनाने लई जिहड़े प्रिंसीपल्स वरते जाते हैं, प्रयोग च लियांदे जाते हैं टीचिंग लर्निंग प्रोसैस दे विच, उन्हां नूं जनरल प्रिंसीपल्स कहा जाता है। फिर हैगे ने साइकोलॉजिकल प्रिंसीपल्स, आर फ्रेम्ड बाय कीपिंग इन माइंड द एबिलिटीज, एटीट्यूड्स, कैपेसिटीज एंड पोटेंशियलिटीज ऑफ द लर्नरस। तो साइकोलॉजिकल प्रिंसीपल्स मनोविज्ञानिक प्रिंसीपल कहते हैं इन्हों, तो यह बच्चे दे जिहड़े माइंड नूं ध्यान च रख के जिहड़ी टीचिंग की जाती है, बच्चे दीयां योग्यतावां, बच्चे का इंट्रस्ट, उसकी कपैसिटी किन्नी है लर्निंग की, तो उस दे विच किन्नी योग्यता है, ये सारी चीज़ देखते दे हुए ये जिहड़े प्रिंसीपल ने ये निर्धारित किए जाते हैं। तो इस तरह नाल असी दो कैटागरीज़ नूं अगे डिफाइन करांगे, जनरल प्रिंसीपल्स ते साइकोलॉजिकल प्रिंसीपल्स नूं। हाँ जी, सब तो पहला असी देखते हैं जनरल प्रिंसीपल्स ऑफ टीचिंग। ये नंबर वन ते प्रिंसीपल ऑफ डेफिनिट ऑब्जेक्ट्स ऑब्जेक्टिवस सॉरी तो जिहड़े ऑब्जेक्टिवस ने टीचिंग दे वो होने चाहिए ने निर्धारित। एक प्रिंसीपल आ टीचिंग का एक नियम आ पढ़ाने का कि जिहड़े तुहाडे गोल्स ने वो निर्धारित होने चाहिए ने कि तुसी की पढ़ाना है। नैक्सट हैगा प्रिंसीपल ऑफ मॉडल प्रेजेंटेशन, जो भी टीचिंग दे गोल्स निर्धारित किए हुए ने तुसी उस दे लई तुहाडी प्रेजेंटेशन किस तरह की आ, तुसी किस तरह टीच कर रहे हो, जिवें इहदे विच तुहाडे गेस्चर्स, तुहाडियां एक्टिविटीज़, तुहाडा बच्चिआं नाल कन्वरसेशन बिहेवियर मीनस तुहाडा, तो यह सारिया चीज़ा जिहड़ियां प्रेजेंटेशन च आउंदियां ने। इस तो इलावा सबजैक्ट मैटर नूं तुसी किवें पेश करदे हो, यह सारी चीज़ की आ मॉडल प्रेजेंटेशन च आउंदी आ, जो एक टीचर द्वारा दिती जाती है। नैक्सट प्रिंसीपल है साढ़े को सिलैक्शन ऑफ मटीरियल, तो मटीरियल की सिलैक्शन टीचर जिहड़ा किस ढंग नाल कर रहा, यह भी एक बहुत जिहड़ा ये टीचिंग लई जरूरी है कि किस तरह का टीचिंग मटीरियल आ जिहड़ा वह असी प्रोवाइड कर रहे हैं बच्चों, टीचिंग एड्स नाल पढ़ा रहे हैं, मॉडल नाल पढ़ा रहे हैं, जा रियल ऑब्जेक्ट्स लैके पढ़ा रहे हैं, जा असी जिहड़ा चाकबोर्ड की वरतों कर रहे हैं, जा असी बुक्स की वरतों कर रहे हैं, किसी पैंफलेट्स की वरतों कर रहे हैं, साडा मटीरियल वह किस तरह का होएगा, तो मटीरियल की सिलैक्शन आ जिहड़ी वह टीचर द्वारा वधिया ढंग नाल अपने सबजैक्ट के अकॉर्डिंग हुंदी आ, तो इसनों की आ प्रिंसीपल ऑफ सिलैक्शन ऑफ मटीरियल कहते हैं। तो यह भी जरूरी प्रिंसीपल आ, एक आम जिहड़ा है वह नियम आ टीचिंग का। फिर हैगा प्रिंसीपल ऑफ ग्रेडेशन, तो तुसी सबजैक्ट मैटर की ग्रेडेशन किवें करते हो, सीरियल वाइज उन्होंने किस तरह लगाने हो, जेकर तुसी लैंग्वेज के टीचर हो सपोज करो फॉर एग्जाम्पल, तो तुसी केड़े जिहड़ी बुक पहला करवा रहे हो, दूजे नंबर पर की करवा रहे हो, ग्रामर का पोर्शन कदों करवा रहे हो, सही ढंग नाल जिहड़ा इक्वल प्रपोर्शन आ जिहड़ा वह डिवाइड हो जाना चाहिए, तो यह ग्रेडेशन का प्रिंसीपल है। अगे साढ़े कोल प्रिंसीपल ऑफ एक्टिविटी है, तो असी सारे जानते हैं कि जो बच्चे ने वो बहुत ज़्यादा अज के बच्चे ने जिहड़े वो बहुत ही क्रिएटिव ने, तो बहुत ही ज़्यादा ये कह लो कि नौटी ने, उन्होंने संभालना है जिहड़ा बहुत मुश्किल है, तो उन्होंने संभाल लई जिहड़ा प्रिंसीपल ऑफ एक्टिविटी है बहुत जरूरी है, ता कि बच्चों एक्टिविटी बेस्ड जिहड़ी एजुकेशन दिती जाए, तो उन्होंने पूरी तरह नाल
ਰੁਝੇਵਿਆਂ ਭਰੀ ਜਿਹੜੀ ਟੀਚਿੰਗ ਆ ਉਹ ਦਿੱਤੀ ਜਾਵੇ, ਐਕਟੀਵਿਟੀਜ਼ ਉਹਨਾਂ ਨੂੰ ਸਿਖਾਈਆਂ ਜਾਣ ਅਤੇ ਆਪ ਵੀ ਅਧਿਆਪਕ ਆ ਜਿਹੜਾ ਉਹ ਐਕਟੀਵਿਟੀ ਬੇਸਡ ਟੀਚਿੰਗ ਕਰੇ। ਫਿਰ ਹੈਗਾ ਪ੍ਰਿੰਸੀਪਲ ਆਫ ਕੋਰਲੇਸ਼ਨ। ਜਿਹੜਾ ਕੋਰਲੇਸ਼ਨ ਦਾ ਸਿਧਾਂਤ ਹੈ ਦੋ ਤਰੀਕਿਆਂ ਨਾਲ ਕੰਮ ਕਰੇਗਾ। ਇੱਕ ਤਾਂ ਅਧਿਆਪਕ ਆ ਜਿਹੜਾ ਕਿਤਾਬ ਦੀ ਪੜ੍ਹਾਈ ਨੂੰ ਲਾਈਫ ਦੀਆਂ ਜਿਹੜੀਆਂ ਐਕਟੀਵਿਟੀਜ਼ ਨੇ ਉਹਨਾਂ ਨਾਲ ਕੋਰਲੇਟ ਕਰਕੇ ਪੜ੍ਹਾਏਗਾ। ਦੂਸਰਾ ਹੈਗਾ ਤੁਹਾਡਾ ਕਿ ਸਬਜੈਕਟਸ ਨੂੰ ਆਪਸ 'ਚ ਕੋਰਲੇਟ ਕਰਕੇ ਪੜ੍ਹਾਏਗਾ। ਤਾਂ ਜਿਹੜੀਆਂ ਕੋਰਲੇਸ਼ਨ ਆ ਇਹ ਬਹੁਤ ਜ਼ਰੂਰੀ ਆ, ਕਿਉਂਕਿ ਸਾਡੀ ਕਿਤਾਬ ਦੀ ਪੜ੍ਹਾਈ ਹੈ ਜਿਹੜੀ ਉਹ ਲਾਈਫ ਦੇ ਵਿੱਚ ਕੰਮ ਆਉਣੀ ਚਾਹੀਦੀ ਆ। ਤਾਂ ਲਾਈਫ ਦੇ ਐਕਸਪੀਰੀਅੰਸ ਦੇਣੇ ਬੱਚੇ ਨੂੰ ਇਸ ਤਰ੍ਹਾਂ ਨਾਲ ਜਿਹੜਾ ਇਹ ਪ੍ਰਿੰਸੀਪਲ ਹੈ। ਫਿਰ ਹੈਗਾ ਚਾਈਲਡ ਸੈਂਟਰਡਨੈਸ, ਬੱਚੇ ਨੂੰ ਧਿਆਨ 'ਚ ਰੱਖਦੇ ਹੋਏ ਸਿੱਖਿਆ ਦੇਣੀ, ਇਹ ਵੀ ਇੱਕ ਪ੍ਰਿੰਸੀਪਲ ਆ ਜਿਹੜਾ ਟੀਚਿੰਗ ਦਾ, ਕਿ ਬੱਚਾ ਹੈ ਜਿਹੜਾ ਉਹ ਸੈਂਟਰ ਪੁਆਇੰਟ ਹੁੰਦਾ ਹੈ ਟੀਚਿੰਗ ਲਰਨਿੰਗ ਪ੍ਰੋਸੈਸ ਦੇ ਵਿੱਚ। ਤਾਂ ਉਸ ਦੇ ਜੋ ਵੀ ਉਸ ਦੀਆਂ ਐਕਟੀਵਿਟੀਜ਼ ਨੇ ਉਹਨੂੰ ਧਿਆਨ 'ਚ ਰੱਖਿਆ ਜਾਂਦਾ ਹੈ, ਤਾਂ ਉਹਦੇ ਅਕੋਰਡਿੰਗ ਹੀ ਸਿੱਖਿਆ ਦਿੱਤੀ ਜਾਂਦੀ ਹੈ। ਫਿਰ ਹੈਗਾ ਪ੍ਰਿੰਸੀਪਲ ਆਫ ਕੋਆਪਰੇਸ਼ਨ, ਤਾਂ ਕੋਆਪਰੇਸ਼ਨ ਦਾ ਸਿਧਾਂਤ ਬਹੁਤ ਕੰਮ ਕਰਦਾ ਟੀਚਿੰਗ ਦੇ ਵਿੱਚ। ਤਾਂ ਇਹਦੇ ਵਿੱਚ ਕੀ ਆ ਕਿ ਸਕੂਲ ਦੇ ਵਿੱਚ ਕੋਆਪਰੇਸ਼ਨ ਹੋਣੀ ਚਾਹੀਦੀ ਆ ਟੀਚਰ ਦੀ ਸਟੂਡੈਂਟਸ ਨਾਲ, ਸਟਾਫ ਨਾਲ, ਹੈੱਡ ਦੀ ਸਟਾਫ ਨਾਲ। ਤਾਂ ਜੋ ਵੀ ਇੰਡੀਵਿਜੁਅਲਸ ਕੰਮ ਕਰ ਰਹੇ ਨੇ ਵਰਕਿੰਗ 'ਚ ਨੇ ਟੀਚਿੰਗ ਲਰਨਿੰਗ ਪ੍ਰੋਸੈਸ ਦੇ ਵਿੱਚ ਹੈਲਪ ਕਰ ਰਹੇ ਨੇ, ਉਹ ਸਾਰਿਆਂ ਦਾ ਆਪਸ 'ਚ ਕੋਆਪਰੇਸ਼ਨ ਹੋਣਾ ਚਾਹੀਦਾ, ਤਾਂ ਹੀ ਜਿਹੜਾ ਬੈਟਰ ਇਨਵਾਇਰਮੈਂਟ ਆ ਉਹ ਮਿਲ ਸਕਦਾ ਹੈ। ਫਿਰ ਹੈਗਾ ਪ੍ਰਿੰਸੀਪਲ ਆਫ ਪਲੈਨਿੰਗ, ਤਾਂ ਟੀਚਿੰਗ ਲਈ ਪਲੈਨਿੰਗ ਆ ਜਿਹੜੀ ਉਹ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਤਾਂ ਜੋ ਵੀ ਪੜ੍ਹਾਉਣਾ ਟੀਚਰ ਨੇ ਉਸ ਦੀ ਪਲੈਨਿੰਗ ਆ ਜਿਹੜੀ ਉਸ ਨੂੰ ਪਹਿਲਾਂ ਤੋਂ ਹੀ ਕੀਤੀ ਹੋਈ ਹੋਣੀ ਚਾਹੀਦੀ ਹੈ। ਅੱਗੇ ਸਾਡੇ ਕੋਲ ਹੈਗਾ ਪ੍ਰਿੰਸੀਪਲ ਆਫ ਇੰਡੀਵਿਜੁਅਲ ਡਿਫਰੈਂਸਿਸ। ਅਸੀਂ ਸਾਰੇ ਜਾਣਦੇ ਹਾਂ ਕਿ ਜਿਹੜੇ ਦੋ ਵਿਅਕਤੀ ਨੇ ਇੱਕੋ ਜਿਹੇ ਨਹੀਂ ਹੁੰਦੇ, ਉਹਨਾਂ ਦੀਆਂ ਰੁਚੀਆਵਾਂ ਦੇ ਵਿੱਚ ਭਿੰਨਤਾਵਾਂ ਹੁੰਦੀਆਂ ਨੇ, ਉਹਨਾਂ ਦੇ ਜਿਹੜੇ ਟੇਸਟ ਨੇ ਉਹ ਅਲੱਗ ਅਲੱਗ ਹੁੰਦੇ ਨੇ, ਕਪੈਸਿਟੀ ਉਹਨਾਂ ਦੀ ਅਲੱਗ ਅਲੱਗ ਹੁੰਦੀ, ਐਬਿਲਿਟੀਜ਼ ਅਲੱਗ ਅਲੱਗ ਹੁੰਦੀਆਂ ਨੇ। ਤਾਂ ਇਸ ਤਰ੍ਹਾਂ ਨਾਲ ਕਲਾਸ ਦੇ ਵਿੱਚ ਜਿੰਨੇ ਵੀ ਬੱਚੇ ਨੇ ਉਹਨਾਂ ਨੂੰ ਅਲੱਗ ਅਲੱਗ ਤਰੀਕਿਆਂ ਨਾਲ ਹੀ ਲੈਣਾ, ਉਹਨਾਂ ਨੂੰ ਇਸ ਤਰ੍ਹਾਂ ਪੜ੍ਹਾਉਣਾ ਕਿ ਬੱਚਿਆਂ ਨੂੰ ਜੋ ਉਹਨਾਂ ਦੀਆਂ ਕਪੈਸਿਟੀਜ਼ ਨੇ ਉਹਨਾਂ ਦੇ ਅਕੋਰਡਿੰਗ ਉਹ ਸਿੱਖ ਸਕਣ। ਜਿਹੜੇ ਬੱਚੇ ਨੇ ਸਲੋ ਲਰਨਰਸ ਨੇ ਉਹਨਾਂ ਨੂੰ ਵੀ ਉਸੇ ਢੰਗ ਨਾਲ ਡੀਲ ਕਰਨਾ ਕਿ ਉਹਨਾਂ ਨੂੰ ਕੋਈ ਫਰਕ ਨਾ ਪਵੇ, ਅਤੇ ਜਿਹੜੇ ਐਕਸੀਲੈਂਟ ਸਟੂਡੈਂਟਸ ਨੇ ਜਾਂ ਤੁਸੀਂ ਇਹ ਕਹਿ ਲਓ ਆਊਟਕਮਿੰਗਸ ਨੇ, ਤਾਂ ਉਹਨਾਂ ਦੇ ਵਿੱਚ ਵੀ ਅਸੀਂ ਇਹ ਫੀਲ ਨਹੀਂ ਹੋਣ ਦੇਣਾ ਕਿ ਉਹ ਜਿਹੜੇ ਨੇ ਉਹ ਘੱਟ ਪੜ੍ਹ ਰਹੇ ਨੇ। ਤਾਂ ਇਸ ਤਰ੍ਹਾਂ ਨਾਲ ਬੱਚਿਆਂ ਦੀਆਂ ਕੈਟਾਗਰੀਜ਼ ਬਣਾਉਣੀਆਂ ਨੇ ਕਿ ਜੇ ਵੀ ਜੋ ਵੀ ਇੰਡੀਵਿਜੁਅਲ ਡਿਫਰੈਂਸਿਜ਼ ਨੇ ਉਹ ਕਵਰ ਹੋ ਜਾਣ। ਫਿਰ ਹੈਗਾ ਪ੍ਰਿੰਸੀਪਲ ਆਫ ਡੈਮੋਕ੍ਰੇਸੀ, ਤਾਂ ਸਾਰੇ ਬੱਚਿਆਂ ਨੂੰ ਇਕਸਾਰ ਮੰਨਣਾ, ਕਲਾਸ ਦੇ ਵਿੱਚ ਇਕੁਅਲ ਰਾਈਟਸ ਦੇਣੇ। ਫਿਰ ਹੈਗਾ ਪ੍ਰਿੰਸੀਪਲ ਆਫ ਪ੍ਰੋਗਰੈਸਿਵਿਜ਼ਮ, ਤਾਂ ਅਧਿਆਪਕ ਆ ਜਿਹੜਾ ਹਮੇਸ਼ਾ ਹੀ ਪ੍ਰੋਗਰੈਸਿਵ ਰਹਿਣਾ ਚਾਹੀਦਾ ਹੈ, ਤਾਂ ਜੋ ਆਪਣੀ ਲਰਨਿੰਗ ਦੇ ਵਿੱਚ ਜਾਂ ਟੀਚਿੰਗ ਦੇ ਵਿੱਚ ਚੇਂਜਿਸ ਲੈ ਕੇ ਆ ਸਕੇ, ਹਮੇਸ਼ਾ ਹੀ ਤਰੱਕੀ ਵੱਲ ਨੂੰ ਵੱਧਦਾ ਜਾਵੇ, ਜੋ ਜੋ ਕਮੀਆਂ ਹੋਣ ਉਹਨਾਂ ਨੂੰ ਸੁਧਾਰਦਾ ਜਾਵੇ। ਫਿਰ ਹੈਗਾ ਪ੍ਰਿੰਸੀਪਲ ਆਫ ਸੈਲਫ ਰਿਲਾਇੰਸ ਐਂਡ ਕੋਨਫੀਡੈਂਸ, ਆਪਣੇ ਆਪ ਨੂੰ ਪਹਿਚਾਨਣਾ, ਆਪਣੀਆਂ ਕਮੀਆਂ ਨੂੰ ਦੂਰ ਕਰਨਾ ਅਤੇ ਆਪਣਾ ਕੋਨਫੀਡੈਂਸ ਜਿਹੜਾ ਹੈ ਉਹ ਬਿਲਡ ਕਰਨਾ, ਇੱਕ ਅਧਿਆਪਨ ਦਾ ਜਿਹੜਾ ਹੈ ਨਿਯਮ। ਤਾਂ ਇਹ ਸੀਗੇ ਜਨਰਲ ਪ੍ਰਿੰਸੀਪਲਸ ਆਫ ਟੀਚਿੰਗ। ਅੱਗੇ ਅਸੀਂ ਕਰ ਰਹੇ ਹਾਂ ਸਾਈਕੋਲੋਜੀਕਲ ਪ੍ਰਿੰਸੀਪਲਸ ਆਫ ਟੀਚਿੰਗ। ਤਾਂ ਇਹਦੇ ਵਿੱਚ ਸਭ ਤੋਂ ਪਹਿਲਾਂ ਪ੍ਰਿੰਸੀਪਲ ਆਫ ਮੋਟੀਵੇਸ਼ਨ, ਬੱਚਿਆਂ ਨੂੰ ਹਮੇਸ਼ਾ ਹੀ ਮੋਟੀਵੇਟ ਕਰਨਾ ਜਿਹੜਾ ਇਹ ਟੀਚਿੰਗ ਦਾ ਪ੍ਰਿੰਸੀਪਲ ਹੈ। ਪ੍ਰਿੰਸੀਪਲ ਆਫ ਰੈਪੀਟੀਸ਼ਨ ਐਂਡ ਐਕਸਰਸਾਈਜ਼, ਬੱਚਿਆਂ ਨੂੰ ਸਬਜੈਕਟ ਮੈਟਰ ਰਿਪੀਟ ਕਰਾਉਂਦੇ ਰਹਿਣਾ, ਐਕਸਰਸਾਈਜ਼ ਕਰਾਉਂਦੇ ਰਹਿਣਾ, ਇੱਕ ਪ੍ਰਿੰਸੀਪਲ ਆ ਸਾਈਕੋਲੋਜੀਕਲ ਪ੍ਰਿੰਸੀਪਲ ਆ ਟੀਚਿੰਗ ਦਾ। ਕਿਉਂਕਿ ਜਦੋਂ ਅਸੀਂ ਪ੍ਰੈਕਟਿਸ ਤੋਂ ਹਟ ਜਾਂਦੇ ਹਾਂ ਤਾਂ ਅਸੀਂ ਭੁੱਲ ਜਾਂਦੇ ਹਾਂ, ਤਾਂ ਬੱਚਿਆਂ ਨੂੰ ਪ੍ਰੈਕਟਿਸ ਕਰਵਾਉਂਦੇ ਰਹਿਣਾ। ਪ੍ਰਿੰਸੀਪਲ ਆਫ ਫੀਡਬੈਕ ਐਂਡ ਰੀਇਨਫੋਰਸਮੈਂਟ, ਜਦੋਂ ਵੀ ਬੱਚੇ ਜਵਾਬ ਦਿੰਦੇ ਨੇ ਤੁਹਾਨੂੰ ਕਿਸੇ ਵੀ ਚੀਜ਼ ਦਾ, ਆਨਸਰ ਦਿੰਦੇ ਨੇ ਕੁਐਸਚਨ ਦਾ, ਤਾਂ ਉਸਦੀ ਫੀਡਬੈਕ ਦੇਣਾ ਬਹੁਤ ਜ਼ਰੂਰੀ ਆ। ਉਹਨਾਂ ਨੂੰ ਮੋਟੀਵੇਟ ਕਰਨਾ, ਉਹਨਾਂ ਨੂੰ ਪੋਜ਼ਿਟਿਵ ਫੀਡਬੈਕ ਦੇਣਾ, ਪੋਜ਼ਿਟਿਵ ਰੀਇਨਫੋਰਸਮੈਂਟ ਦੇਣਾ ਬਹੁਤ ਜ਼ਰੂਰੀ ਆ। ਤਾਂ ਸ਼ਾਬਾਸ਼, ਵੈਰੀ ਗੁੱਡ ਆਦਿ ਸ਼ਬਦ ਨੇ ਜਿਹੜੇ ਉਹ ਅਧਿਆਪਕ ਨੂੰ ਵਰਤਦੇ ਰਹਿਣਾ ਚਾਹੀਦਾ ਕਲਾਸ ਦੇ ਵਿੱਚ। ਅੱਗੇ ਸਾਡੇ ਕੋਲ ਹੈਗਾ ਪ੍ਰਿੰਸੀਪਲ ਆਫ ਵਰਾਇਟੀ। ਤਾਂ ਬੱਚਿਆਂ ਦਾ ਇੰਟਰਸਟ ਤਾਂ ਹੀ ਬਣਿਆ ਰਹਿੰਦਾ ਜੇ ਅਸੀਂ ਟੀਚਿੰਗ ਦੇ ਵਿੱਚ ਵਰਾਇਟੀ ਲੈ ਕੇ ਆਵਾਂਗੇ।
ਤਾਂ ਟੀਚਿੰਗ ਦੇ ਵਿੱਚ ਕਿਸੇ ਕਦੇ ਕਿਸੇ ਢੰਗ ਨਾਲ ਪੜਾਉਣਾ ਕਦੇ ਕਿਸੇ ਢੰਗ ਨਾਲ ਪੜਾਉਣਾ ਬੱਚਿਆਂ ਦੇ ਅਕੋਰਡਿੰਗ ਮੈਥਡਸ ਨੇ ਜਿਹੜੇ ਉਹ ਚੇਂਜ ਕਰਦੇ ਰਹਿਣਾ ਚਾਹੀਦਾ ਹੈ ਟੀਚਰ ਨੂੰ। ਫਿਰ ਹੈਗਾ ਪ੍ਰਿੰਸੀਪਲ ਆਫ ਰੈਸਟ, ਤਾਂ ਰੈਸਟ ਬਹੁਤ ਜ਼ਰੂਰੀ ਆ ਲਰਨਿੰਗ ਦੇ ਵਿੱਚ। ਜਦੋਂ ਵੀ ਬੱਚੇ ਜਿਹੜੇ ਨੇ ਉਹ ਕਾਫੀ ਦੇਰ ਲਰਨ ਕਰਦੇ ਨੇ, ਅਸੀਂ ਕਹਿੰਦੇ ਹਾਂ ਕਿ ਅੱਧਾ ਘੰਟਾ ਲਰਨਿੰਗ ਤੋਂ ਬਾਅਦ ਜਿਹੜੀ ਆ ਰੈਸਟ ਮਿਲਣੀ ਚਾਹੀਦੀ ਹੈ, ਸ਼ਾਰਟ ਬ੍ਰੇਕ ਜਿਹੜੀ ਆ ਉਹ ਹੋਣੀ ਚਾਹੀਦੀ ਹੈ ਛੋਟੇ ਬੱਚਿਆਂ ਦਾ। ਮੈਂਟਲ ਜਿਹੜੀ ਲੈਵਲ ਦੇ ਅਕੋਰਡਿੰਗ ਬੱਚਿਆਂ ਨੂੰ ਰੈਸਟ ਜਿਹੜੀ ਆ ਉਹ ਮਿਲਣੀ ਚਾਹੀਦੀ ਆ। ਫਿਰ ਹੈਗਾ ਪ੍ਰਿੰਸੀਪਲ ਆਫ ਰੈਡੀਨੈਸ, ਤਾਂ ਬੱਚਿਆਂ ਨੂੰ ਤਿਆਰ ਕਰਨਾ ਪੜ੍ਹਨ ਵਾਸਤੇ, ਇਹ ਵੀ ਅਧਿਆਪਨ ਦਾ ਪ੍ਰਿੰਸੀਪਲ ਆ ਕਿ ਬੱਚੇ ਨੇ ਜਿਹੜੇ ਸਾਈਕੋਲੋਜੀਕਲੀ ਜਿਹੜਾ ਇਹ ਪੜ੍ਹਨ ਦੇ ਇਨਵਾਇਰਮੈਂਟ ਦੇ ਵਿੱਚ ਆ ਜਾਣ, ਇਨਵਾਇਰਮੈਂਟ ਬਣਾਉਣਾ। ਫਿਰ ਹੈਗਾ ਪ੍ਰਿੰਸੀਪਲ ਆਫ ਫਸਟਰਿੰਗ ਕ੍ਰੀਏਟਿਵਿਟੀ, ਬੱਚਿਆਂ ਦੀ ਕ੍ਰੀਏਟਿਵਿਟੀ ਨੂੰ ਉਜਾਗਰ ਕਰਨਾ, ਉਹਨੂੰ ਇਸ ਤਰ੍ਹਾਂ ਡੀਲ ਕਰਨਾ ਕਿ ਉਹ ਆਪਣੇ ਆਪ ਜਿਹੜਾ ਉਹ ਕੰਮ ਕਰਨਾ ਸ਼ੁਰੂ ਕਰ ਦੇਣ, ਆਪਣੇ ਜਿਹੜੇ ਹੁਨਰ ਨੇ ਛੁਪੇ ਹੋਏ ਉਹਨਾਂ ਨੂੰ ਕੱਢਣ ਬੱਚੇ, ਤਾਂ ਉਹਨਾਂ ਨੂੰ ਪ੍ਰਮੋਟ ਕਰਨਾ। ਫਿਰ ਹੈਗਾ ਪ੍ਰਿੰਸੀਪਲ ਆਫ ਸਿੰਪਥੀ, ਤਾਂ ਹਮਦਰਦੀ ਹੈ ਵਾਲਾ ਪ੍ਰਿੰਸੀਪਲ ਆ ਜਿਹੜਾ ਬੱਚਿਆਂ ਨਾਲ ਹਮੇਸ਼ਾ ਹੀ ਹਮਦਰਦੀ ਵਾਲਾ ਬਿਹੇਵੀਅਰ ਆ ਜਿਹੜਾ ਉਹ ਟੀਚਰ ਦਾ ਹੋਣਾ ਚਾਹੀਦਾ ਹੈ। ਫਿਰ ਹੈਗਾ ਪ੍ਰਿੰਸੀਪਲ ਆਫ ਰੀਕ੍ਰੀਏਸ਼ਨ, ਬੱਚਾ ਨਵੀਆਂ ਨਵੀਆਂ ਚੀਜ਼ਾਂ ਨੂੰ ਜਿਹੜਾ ਇਹ ਪ੍ਰਮੋਟ ਕਰੇ ਜਾਂ ਸਿੱਖੇ। ਫਿਰ ਹੈਗਾ ਪ੍ਰਿੰਸੀਪਲ ਆਫ ਕੋਆਪਰੇਸ਼ਨ, ਮਿਲਵਰਤਨ ਦਾ ਨਿਯਮ, ਬੱਚਾ ਜਿਹੜਾ ਕਲਾਸ ਦੇ ਵਿੱਚ ਗਰੁੱਪ ਦੇ ਵਿੱਚ ਮਿਲਵਰਤਨ ਕਰਨਾ ਸਿੱਖੇ। ਪ੍ਰਿੰਸੀਪਲ ਆਫ ਸੈਲਫ ਲਰਨਿੰਗ, ਆਪਣੇ ਆਪ ਪੜ੍ਹਨ ਦੀ ਆਦਤ ਪਵੇ ਬੱਚੇ ਨੂੰ। ਗਰੁੱਪ ਡਾਇਨਾਮਿਕਸ, ਜਿਹੜੇ ਗਰੁੱਪ ਦੇ ਰੂਲਸ ਨੇ ਜਾਂ ਗਰੁੱਪ ਦੇ ਵਿੱਚ ਕਿਵੇਂ ਸਟੱਡੀ ਕਰਨਾ ਜਾਂ ਗਰੁੱਪ ਦੇ ਵਿੱਚ ਕਿਵੇਂ ਰਹਿਣਾ, ਇਹ ਬੱਚਿਆਂ ਨੂੰ ਆ ਜਾਵੇ। ਫਿਰ ਹੈਗਾ ਪ੍ਰਿੰਸੀਪਲ ਆਫ ਪ੍ਰੋਵਾਈਡਿੰਗ ਟ੍ਰੇਨਿੰਗ ਟੂ ਸੈਂਸਿਸ, ਸੈਂਸ ਦੀ ਟ੍ਰੇਨਿੰਗ ਦੇਣੀ ਹੈ ਬੱਚਿਆਂ ਨੂੰ, ਤਾਂ ਜੋ ਉਹ ਜਿਹੜੀਆਂ ਆਲ ਸੈਂਸਿਸ ਨੇ ਉਹ ਲਰਨਿੰਗ ਦੇ ਵਿੱਚ ਇਨਵੋਲਵ ਕਰ ਸਕਣ। ਕਿਉਂਕਿ ਅਸੀਂ ਕਹਿੰਦੇ ਹਾਂ ਕਿ ਲਰਨਿੰਗ ਦਾ ਇੱਕ ਨਿਯਮ ਆ ਕਿ ਜਿੰਨੀਆਂ ਸੈਂਸਿਸ ਜ਼ਿਆਦਾ ਕੰਮ ਕਰਨਗੀਆਂ ਲਰਨਿੰਗ ਦੇ ਵਿੱਚ, ਤਾਂ ਉਨੀ ਹੀ ਲਰਨਿੰਗ ਆ ਜਿਹੜੀ ਉਹ ਫਾਸਟ ਹੋਏਗੀ। ਤਾਂ ਅੱਜ ਅਸੀਂ ਕੀਤੇ ਨੇ ਟੀਚਿੰਗ ਪ੍ਰਿੰਸੀਪਲਸ ਦੋ ਤਰ੍ਹਾਂ ਦੇ, ਜਰਨਲ ਅਤੇ ਸਾਈਕੋਲੋਜੀਕਲ। ਤਾਂ ਜੇ ਤੁਹਾਨੂੰ ਵੀਡੀਓ ਲੱਗਦਾ ਕਿ ਠੀਕ ਲੱਗੀ ਹੈ ਤਾਂ ਇਸ ਨੂੰ ਲਾਈਕ ਕਰ ਦਿਓ। ਮੈਨੂੰ ਹੋਪ ਕਿ ਤੁਹਾਨੂੰ ਜਿਹੜਾ ਸਿੱਖਣ ਦਾ ਮੌਕਾ ਮਿਲਿਆ ਹੋਏਗਾ, ਔਰ ਜੇ ਕੋਈ ਤੁਹਾਨੂੰ ਕਮੀ ਲੱਗਦੀ ਹੈ ਤਾਂ ਪਲੀਜ਼ ਕਮੈਂਟ ਜ਼ਰੂਰ ਕਰ ਦਿਓ ਤਾਂ ਕਿ ਅੱਗੇ ਤੋਂ ਇੰਪਰੂਵਮੈਂਟ ਹੋਵੇ। ਥੈਂਕਸ ਫੋਰ ਵਾਚਿੰਗ। ਪਲੀਜ਼ ਸਬਸਕ੍ਰਾਈਬ ਦਾ ਚੈਨਲ ਫਾਰ ਮੋਟੀਵੇਸ਼ਨ। ਓਕੇ, ਥੈਂਕਸ।